ਸਬਸਕ੍ਰਾਈਬ ਕਰੋ ਟਰੈਕਟਰ ਫੈਨ ਚੈਨਲ ਨੂੰ, ਦੱਬੋ ਇਹ ਨੋਟੀਫਿਕੇਸ਼ਨ ਬੈਲ ਨੂੰ ਟਰੈਕਟਰਾਂ ਦੀਆਂ ਨਵੀਆਂ ਵੀਡੀਓਜ਼ ਦੇਖਣ ਲਈ। ਬਹੁਤ ਵਧੀਆ ਡਿਸਕ ਆਈ ਹੈ, ਕਾਫੀ ਕੋਸਟਲੀ ਵੀ ਹੈ। ਜਿਹੜਾ ਇਹਨਾਂ ਦਾ ਕੱਟ ਹੈ ਨਾ ਜੀ, ਆਹ ਬਹੁਤ ਵਧੀਆ ਹੈਗਾ, ਕੱਟਦੀ ਬਹੁਤ ਵਧੀਆ ਇਹ, ਪਰਾਲੀ ਨੂੰ ਬਹੁਤ ਵਧੀਆ ਕੱਟਦੀ ਹੈ। ਇਹ ਬਾਹਰੋਂ ਆਈਆਂ ਹੋਈਆਂ